ਤਾਰ ਭਾਈ ਤੁਸੀਂ ਰੂਬਿਕ ਕਿਊਬ ਦਾ ਨਾਮ ਸੁਣਿਆ? ਕਿਹੜਾ ਕਿਊਬ? ਰੂਬਿਕ ਕਿਊਬ। ਰੂਬੀ ਦਾ ਤੇ ਸੁਣਿਆ, ਕਿਊਬ ਦਾ ਨਹੀਂ ਸੁਣਿਆ। ਰੂਬੀ ਤੇ ਕਿਸੇ ਕੁੜੀ ਦਾ ਨਾਂ ਹੀ ਹੋ ਸਕਦਾ ਹੈ। ਰੂਬਿਕ ਕਿਊਬ ਉਹ ਕੌਣ, ਕੋਈ ਬੰਦਾ, ਕੋਈ ਖਾਣ ਵਾਲੀ ਚੀਜ਼? ਇਹ ਇੱਕ ਗੇਮ ਹੈਗਾ ਰੂਬਿਕ ਕਿਊਬ, ਗੇਮ ਦਾ ਨਾਮ ਹੈ ਰੂਬਿਕ ਕਿਊਬ। रूबी किस नहीं सर, रूबी वैसे सर एक ਰਹਿੰਦੀ ਹੈ ਸਾਡੇ ਮੁਹੱਲੇ 'ਚ ਰੂਬੀ, ਜਾਂ ਪੱਥਰ ਦਾ ਨਾਮ ਵੀ ਰੂਬੀ ਹੈਗਾ ਜਿਹੜਾ ਅਸੀਂ ਸ਼ੌਕ ਨਾਲ ਪਾਉਂਦੇ ਹਾਂ। ਰੂਬੀ ਨਹੀਂ ਖੈਰ ਸ਼ੌਕ ਨਾਲ ਵੇਖੀ ਦਾ, ਨਾਂ ਸੁਣਿਆ ਰੂਬੀ ਹੈ। ਰੂਬੀ ਕਿਊਬ ਨਹੀਂ, ਰੂਬੀ ਦਾ ਇੱਕ ਨਾਮ ਹੁੰਦਾ ਹੈ ਲੇਡੀਜ਼ ਦਾ। ਰੂਬੀ ਕਿਊਬ ਇੱਕ ਗੇਮ ਦਾ ਨਾਮ ਹੈ। 1974 ਚ ਬਾਹਰ ਦੇ ਮੁਲਕਾਂ ਚ ਹੰਗਰੀ ਚ ਪਹਿਲੀ ਵਾਰੀ ਹੈ ਇੱਕ ਬੰਦੇ ਨੇ ਰੂਬਿਕ ਨੇ ਬਣਾਈ ਸੀ। 1974 ਚ? 1974 ਚ। ਸਰ 74 ਤੇ ਮੇਰੀ ਡੇਟ ਆਫ ਬਰਥ ਹੈਗੀ ਹੈ, ਮੈਨੂੰ ਕੀ ਪਤਾ ਕਦੋਂ। ਇਹ ਤਾਂ ਮੇਰੇ ਤੋਂ ਵੀ ਯਾਨੀ ਕਿ ਵੱਡੀ ਗੇਮ। ਮੇਰੀ ਵਿਦਾਇਸ਼ ਹੈਗੀ 1973 ਪਹਿਲਾ ਮਹੀਨਾ ਤੇ ਪਹਿਲੀ ਤਰੀਕ 1974 ਸਰ, ਸੌਰੀ। ਤੇ ਇਹਦਾ ਮਤਲਬ ਇਹ ਨਹੀਂ ਪੁਰਾਣੀ ਗੇਮ ਹੈ, ਸਾਨੂੰ ਪਤਾ ਹੀ ਨਹੀਂ ਲੱਗਾ। ਅਸੀਂ ਗੁੱਲੀ ਡੰਡਾ ਖੇਡਣ ਵਾਲੇ, ਪੋਪੀ ਲਗੋਲੀਆਂ, ਉਹ ਘੁੰਮ ਕਰਕੇ ਗਲੇਲਾਂ ਨਾਲ ਚਿੜੀਆਂ ਮਾਰਨ ਵਾਲੇ, ਤੁਸੀਂ ਸਾਨੂੰ ਰੂਬੀ ਕਿਊਬ ਖਿਡਾਉਣ ਲੱਗੇ ਹੋ। ਉਸ ਗੇਮ ਨੂੰ ਖੇਡਣ ਦਾ ਕਿ ਉਹ ਜ਼ਹਿਨੀ ਅਜ਼ਮਾਇਸ਼ ਹੈਗੀ ਹੈ ਤੁਹਾਡੀ। ਹਰ ਗੇਮ ਦਾ ਕੋਈ ਨਾ ਕੋਈ ਫਾਇਦਾ ਹੈ, ਕੋਈ ਤੁਹਾਡੀ ਸਿਹਤ ਨੂੰ ਫਾਇਦਾ ਦਿੰਦੀ, ਕੋਈ ਦਿਮਾਗ ਨੂੰ ਤਾਕਤ ਦਿੰਦੀ। ਉਹ ਗੇਮ ਗੋਰਿਆਂ ਨੇ ਇਸ ਤਰ੍ਹਾਂ ਦੀ ਬਣਾਈ ਜਿਵੇਂ ਸ਼ਤਰੰਜ ਹੈ, ਉਹ ਦਿਮਾਗ ਨੂੰ ਤਾਕਤ ਦਿੰਦੀ। ਠੀਕ ਹੈ ਜਨਾਬ। ਇੰਜ ਦੀ ਉਹਨਾਂ ਨੇ ਗੇਮ ਬਣਾਈ ਹੈ, ਬੱਚੇ ਵੱਡੇ ਸਾਰੇ ਬੜਾ ਪਸੰਦ ਕਰ ਰਹੇ ਨੇ, ਬੜੀ ਫੇਮਸ ਹੋਈ ਪੂਰੀ ਦੁਨੀਆ ਦੇ ਵਿੱਚ। ਅੱਛਾ ਜੀ। ਤੇ ਉਹ ਅਸੀਂ ਤੁਹਾਨੂੰ ਖਿਲਾਉਣਾ ਚਾਹੁੰਦੇ ਹਾਂ ਤੇ ਦੇਖਣਾ ਚਾਹੁੰਦੇ ਹਾਂ ਕਿ ਤੁਹਾਡੀ ਮਹਾਰਤ ਉਹਦੇ 'ਚ ਕੀ ਹੈਗੀ ਹੈ। ਨਹੀਂ ਜੀ, ਅਸੀਂ ਤਾਂ ਪੇਂਡੂ ਲੋਕਾਂ ਸਿਰ ਗੁੱਲੀ ਡੰਡਾ ਖੇਡ ਸਕਦੇ ਹਾਂ, ਜਾਂ ਫੁੱਟਬਾਲ ਵਗੈਰਾ, ਕ੍ਰਿਕਟ ਵੀ ਆਮ ਹੋਈ। ਇਹ ਤਾਂ ਅਸੀਂ ਗੇਮ ਇਹ ਜਿਹੜੀਆਂ ਤੁਸੀਂ, ਜਾਂ ਮਾੜੀ ਮੋਟੀ ਲੁੱਡੋ ਸੁੱਟ ਛੱਡੀ ਦੀ ਹੈ ਦਾਣੇ ਦੂਣੇ, ਇਹ ਜਿਹੜੀ ਤੁਸੀਂ ਰੂਬੀ ਦੱਸਿਆ, ਮੈਂ ਤਾਂ ਰੂਬੀ ਹੋਰ ਕਿਸੇ ਪਾਸੇ ਦੇਣ ਚਲਾ ਗਿਆ ਸੀਗਾ। ਦਿਖਾਓ ਜੀ ਕਿਹੜੀ ਗੇਮ ਹੈਗੀ ਰੂਬੀ? ਰੂਬਿਕ ਕਿਊਬ ਗੇਮ ਦਿਖਾਓ ਕਿਹੜੀ ਗੇਮ ਹੈ ਰੂਬਿਕ ਕਿਊਬ। ਆ ਤੇ ਇੱਕ ਕਲਰ ਮਿਲਾਓਗੇ ਤੇ ਦੂਸਰਾ ਵਿੱਚੋਂ ਨਿਕਲ ਜਾਏਗਾ, ਦੂਸਰਾ ਮਿਲਾਓਗੇ। ਇਹ ਤੇ ਸਿੱਖਣੀ ਪੈਂਦੀ ਜੀ ਪਹਿਲੇ। ਮੈਂ ਤੇ ਪਤਾ ਨਹੀਂ, ਉਹਨੂੰ ਬੜਾ ਡਰਾਉਣਾ ਜਿਹਾ ਸਮਝਦਾ ਪਿਆ ਸੀ। ਮੈਂ ਸਮਝਿਆ ਪਤਾ ਕਿ ਡੰਡਾ ਫੜ ਕੇ ਪਿੱਛੇ ਪਿੱਛੇ ਨੱਸਣਾ ਪੈਣਾ ਸੀ। ਤੇ ਬੜੀ ਆਸਾਨ ਗੇਮ ਤੇ ਹੈ, ਲੇਕਿਨ ਦੇਖਣ 'ਚ, ਲੇਕਿਨ ਕਰਨ 'ਚ ਮੁਸ਼ਕਿਲ ਲੱਗ ਰਹੀ ਹੈ ਮੈਨੂੰ। ਮੈਂ ਕੋਸ਼ਿਸ਼ ਕਰਦਾ ਹਾਂ, ਸ਼ਾਇਦ ਕਾਮਯਾਬ ਹੋ ਜਾਵਾਂ। ਇਨਸਾਨ ਨੂੰ ਹਰ ਵਕਤ ਕੋਸ਼ਿਸ਼ ਕਰਨੀ ਚਾਹੀਦੀ ਵੈਸੇ। ਅੱਛਾ ਹੁਣ ਕਲਰ ਮੈਂ ਮਿਲਾਣੇ ਨੇ, ਕਿਵੇਂ ਮਿਲਾਵਾਂ ਯਾਰ, ਕੀ ਮਸਲਾ? ਪੀਲਾ ਪੀਲੇ ਇਧਰ ਇਕੱਠੇ ਕਰਨਾ ਹੈ ਕਿਉਂਕਿ ਅਸੀਂ ਤਾਂ ਹੈਗੇ ਹਾਂ ਜਨਾਬ ਨਾਲੀ ਬੰਦੇ, ਸਾਨੂੰ ਕੁਸ਼ਤੀ ਵਗੈਰਾ ਦੱਸੋ, ਕਬੱਡੀ ਸ਼ਬੱਡੀ ਦੱਸੋ। ਇਹ ਹੁਣ ਭਾਈ ਅੱਛਾ ਤਾਂ ਪੂਰੀ ਛੁਲਕਲੇ ਫਿਰੇ ਜਾ ਰਹੇ ਜਨਾਬ। ਇਹਦੇ ਦਿਨ ਲਾਉਣਾ ਪੈ ਗਿਆ ਤੂੰ। ਅਜੀਬੋ ਗਰੀਬੀ ਗੇਮ ਹੈ ਇਹ। ਗੇਮ ਬਣਾਉਣ ਵਾਲਾ ਕਿਹੜਾ ਸੀ? ਇਹ ਅਸਲ ਵਿੱਚ ਨਾ ਹੈਗੀ ਹੈ ਅੰਗਰੇਜ਼ਾਂ ਦੀ ਗੇਮ ਜੀ, ਯਾਨੀ ਕਿ ਤੁਹਾਡੀ ਗੇਮ। ਸਾਡੀ ਗੇਮ ਨਹੀਂ ਹੈਗੀ ਹੈ। ਸਾਡੀ ਗੇਮ ਤੇ ਜਿਹੜੀ ਉਹ ਯਕੀਨ ਕਰੋ ਛੋਟੇ ਹੁੰਦੇ ਸੀ, ਸਾਈਕਲ ਨਹੀਂ ਹੁੰਦੀ ਹੈ ਆਪਣੀ 2 ਪਹੀਆਂ ਵਾਲੀ, ਸਾਈਕਲ ਦਾ ਟਾਇਰ ਕੱਢਣਾ ਤੇ ਐਡੀ ਕਨਾਲ ਛੋਟੀ ਤੇ ਟਾਇਰ ਹੀ ਰੇਡੀ ਰੱਖਣਾ। ਉਹ ਸਾਡੀਆਂ ਰੇਸਾਂ ਲੱਗਦੀਆਂ ਹੁੰਦੀਆਂ ਸੀ ਕਿਹਦਾ ਟਾਇਰ ਪਹਿਲੇ ਅੱਗੇ ਜਾਂਦਾ ਹੈ। ਫਿਰ ਗੁੱਲੀ ਡੰਡਾ ਖੇਡਣਾ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੁਣ ਕੀ ਕਰਨਾ ਹੈ। ਇਹ ਮੁਸ਼ਕਿਲ ਬੜੀ ਹੈ, ਪਰ ਦਿਮਾਗ ਦਾ ਕੰਮ ਹੈਗਾ, ਸਾਰਾ ਜ਼ਹਿਨ ਦਾ ਕੰਮ ਹੈਗਾ। ਬੜੇ ਮੁਸ਼ਕਿਲ ਮੇਨਟੇਨ ਕਰਨਾ ਪੈਣਾ। ਪਤਾ ਨਹੀਂ ਕਦੇ ਘੁਮਾਉਂਦੇ ਨੇ ਬਣ ਜਾਂਦੀ, ਸਾਡੇ ਕੋਲੋਂ ਨਹੀਂ ਬਣਦੇ। ਵੇਖੋ ਨਾ 4-5 ਮਿੰਟ ਮਿਲ ਗਏ ਨੇ, ਰੰਗ ਹੈ 2 ਨੂੰ, ਕਿਵੇਂ ਇੱਧਰ ਜਾਣਗੇ? ਇੱਧਰ ਆ ਜਾਂਦੇ ਨੇ, ਇਹ ਫਿਰ 2 ਰਹਿ ਜਾਂਦੇ ਨੇ, ਇੱਕ ਇੱਧਰ ਆ ਗਿਆ, ਇੱਕ ਇੱਧਰ ਆ ਗਿਆ। ਯਾਰ ਕਿਹੜੀ ਸਿਆਪੇ ਨੂੰ ਪਾਤੇ, ਮਤਲਬ ਕੀ ਕਰਾਂ?
ਇਹ ਦੇਖੋ ਨਾ, ਮੈਂ 1 2 3 4 5 ਰੰਗ ਤੇ ਕਰ ਲਏ ਨੇ ਇਕੱਠੇ। ਇੱਧਰ ਵੀ ਦੇਖੋ 1 2 3 4 ਕਰ ਲਏ ਨੇ ਇਕੱਠੇ। ਇੱਧਰ 2 ਹੋਏ ਨੇ, ਇਹ ਵੀ 4 ਹੋ ਗਏ ਨੇ। ਇਹ ਪੰਜਵਾਂ ਵੀ ਫੜੀ ਇਹਦਾ ਹੈਗਾ ਕਿੱਥੇ? ਇੱਧਰ ਆਏ ਨੇ ਦੋਨੇ ਜਣੇ। ਇਹਦਾ ਜਨਾਬ ਸਾਡਾ ਪਸੀਨਾ ਕਢਾ ਦਿੱਤਾ ਜੀ। ਇਹ ਗੇਮ ਸਾਡੇ ਕੋਲ ਜਨਾਬ ਮੁਸ਼ਕਿਲ ਸੀ, ਪਿੰਡੂ ਜਿਹੇ ਬੰਦੇ ਆ, ਸਾਨੂੰ ਵੀ ਕੀ ਪਤਾ ਲੱਗਣਾ ਕਿਹੋ ਜਿਹੀ ਗੇਮ ਹੈਗੀ ਹੈ। ਹਾਂ, ਖਾਣ ਪੀਣ ਨਾਲ ਦੇ ਹੁਣ ਤੱਕ ਅਸੀਂ ਤੁਹਾਨੂੰ ਖਾ ਕੇ ਦੱਸ ਵੀ ਦਿੰਦੇ ਕਿ ਇਹਦਾ ਇਹ ਜ਼ੈਕ ਹੈਗਾ। ਅਤੇ ਇਹ ਜਿਹੜਾ ਪੁੱਠੇ ਪੰਗੇ ਪਵਾਤਾ ਜਨਾਬ, ਇਹ ਸਾਡੇ ਕੋਲ ਸੋਭਾ ਸੀ, ਪਿੰਡੂ ਲੋਕ ਆ, ਸਾਨੂੰ ਕੀ ਪਤਾ ਕੀ ਬਣਾਉਂਦੇ ਨੇ। ਇਹਦਾ ਨਾਮ ਰੂਬੀ ਨਹੀਂ ਸੀ ਹੋਣਾ ਚਾਹੀਦਾ, ਇਹਦਾ ਨਾਮ ਡੇਂਜਰਸ ਗੇਮ ਹੋਣਾ ਚਾਹੀਦਾ ਸੀ। ਸਾਰਾ ਦਿਨ ਮਗਰ ਖਪਾਈ ਕਰਨੀ ਹੈ, ਇੰਨਾ ਟਾਈਮ ਹੈ ਅੱਜ ਕੱਲ੍ਹ ਕਿਸੇ ਦੇ ਕੋਲ। ਸ਼ਾਰਟ ਹੈਂਡ ਕੋਈ ਗੇਮ ਕਰ ਦਿੰਦਾ। ਗੁਲਸ਼ਨ ਭਾਈ ਤੁਹਾਨੂੰ ਇੱਕ ਵੀਡੀਓ ਆਉਂਦੇ ਉਹਦੇ 'ਚ ਤੁਹਾਨੂੰ ਵਿਖਾਉਂਦੇ ਕਿੰਜ ਬੰਦੇ ਜੋੜਦੇ ਤੇ ਕਿੰਨੇ ਮਿੰਟਾਂ 'ਚ ਜੋੜਦੇ ਆ। ਅੱਛਾ ਜੀ, ਵਿਖਾਓ ਜਨਾਬ, ਇਹ ਵੀ ਸਿਸਟਮ ਹੈ ਇਹਦਾ। ਚਲੋ ਵਿਖਾਓ, ਫਿਰ ਸ਼ਾਇਦ ਅਸੀਂ ਵੀ ਜੋੜ ਲਈਏ। ਨਹੀਂ ਯਾਰ, ਵਾਹੀਏ ਤੁਹਾਨੂੰ ਭਾਵ ਕਿਹੜਾ ਬੰਦਾ? ਦੇਖੀਏ ਤੇ ਸੀ ਉਹ ਕਰਦਾ ਕੀ, ਕਿਤੇ ਸਾਰੇ ਇੱਕੋ ਹੀ ਰੰਗਾਂ ਦੇ ਤੇ ਨਹੀਂ ਲੈ ਆਇਆ। ਮੇਰਾ ਦਿਲ ਕਰਦਾ ਮੈਂ ਕੱਲੀਆਂ ਕੱਲੀਆਂ ਕਰਕੇ ਨਾ ਤੈਨੂੰ ਨਹੀਂ ਕਰਕੇ ਲਾ ਦੇਵਾਂ। ਇਹ ਨਹੀਂ ਹੋ ਸਕਦੀ, ਸੌਰੀ। ਸਰ ਜੀ, ਉਹਨਾਂ ਦੇ ਪੁਰਜ਼ੇ ਢਿੱਲੇ ਜੋ ਫਟਾਫਟ ਬਣਾ ਦਿੰਦੇ, ਸਾਡੇ ਪੁਰਜ਼ੇ ਫੇਰਨੇ ਦੇ ਅਲੱਗ ਅਲੱਗ ਹੋ ਜਾਂਦੇ ਨੇ, ਉਹਨਾਂ ਦੇ ਫਟਾਫਟ ਹੋ ਗਏ ਨੇ। ਓ ਵੈਰੀ ਗੁੱਡ। ਇਹ ਸਾਰੇ ਇੱਕੋ ਹੀ ਰੰਗ ਹੈਗੇ ਨੇ ਇਹਦੇ ਕੋਲ। ਹਾਂ, ਰੰਗ ਬਰੰਗੇ ਨੇ। ਓ ਯਾਰ, ਵੈਰੀ ਗੁੱਡ ਯਾਰ, ਵੈਰੀ ਗੁੱਡ। ਮੈਂ ਹੱਥ ਰੱਖਿਆ, ਵਾਹ ਬਈ ਵਾਹ, ਇਹ ਕੋਈ ਮੈਂ ਜਾਦੂ ਹੀ ਹੈਗਾ ਇਹ ਹੱਥਾਂ ਦੇ ਵਿੱਚ। ਕਿਆ ਕਾਬਲ ਬੰਦਾ ਸੀ, ਲੇਕਿਨ ਆਪਣੇ ਕੀ ਕਰਨਾ ਯਾਰ, ਕਮਾਲ ਹੋ ਗਈ। ਲੇਕਿਨ ਰਲਦੇ ਨੇ, ਲੇਕਿਨ 4 5 ਰਲ ਜਾਂਦੇ ਨੇ, ਲੇਕਿਨ ਮੁਸ਼ਕਿਲ ਕੰਮ ਹੈ ਮੇਰੇ ਵਾਸਤੇ। ਇਹ ਭਾਜੀ ਇਹਦੇ 'ਚ ਜਾਦੂ ਹੈਗਾ। ਮੈਂ ਜਿਹੜਾ ਹਿਸਾਬ ਲਾਇਆ ਨਾ, ਉਹਨੇ ਉਹ ਇੰਝ ਹੱਥ ਰੱਖ ਕੇ ਨਾ, ਤੇ ਪਹਿਲੇ ਉਹਨੇ ਪੜਿਆ ਕੋਈ ਜੰਤਰ ਮੰਤਰ ਕਲੀ ਕਲੰਦਰ ਕਿੜਕੜੂ ਸ਼ੂ, ਤੇ ਨਾਲ ਹੀ ਉਹਨੇ ਜਨ ਕਰਕੇ ਉਹਨੇ ਕਿਹਾ ਲੋ ਫੜੋ, ਬਣ ਗਈ ਜੀ। ਮੈਂ गेम तो सर बड़ी अच्छी, लेकिन थोड़ा जिन से फसाना पेगा। वो जिन फस नहीं रहा। हाँ जी, ना दसिया भी वो बैठे फिर शायद जिन फस जाए साडा। ਦਿਮਾਗ ਦੀ ਤੇ ਹੈਗਾ ਕਿ ਇਹਦੇ 'ਚ ਨਾ ਸਿੱਖਣਾ ਪੈਂਦਾ ਗੇਮ। ਅਗਰ ਜਦੋਂ ਤੱਕ ਤੁਸੀਂ ਇੱਕ ਗੇਮ ਨੂੰ ਸਿੱਖੋਗੇ ਨਹੀਂ ਨਾ, ਇਹ ਤੁਹਾਨੂੰ ਨਹੀਂ ਕਰਨੀ ਆਏਗੀ। ਤੇ ਬੜਾ ਅੱਛਾ ਲੱਗਾ ਹੈ ਦੇਖ ਕੇ ਚੀਜ਼। ਵੈਰੀ ਗੁੱਡ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ, ਤੇ ਦੋਸਤਾਂ ਨੂੰ ਸ਼ੇਅਰ ਕਰੋ, ਤੇ ਆਪਣਾ ਢੇਰ ਸਾਰਾ ਖਿਆਲ ਰੱਖਣਾ। ਸਾਨੂੰ ਇਜਾਜ਼ਤ ਦਿਓ, ਮੈਂ ਇਹਦੇ ਨਾਲ ਤੱਕ ਸ਼ੇਅਰ ਦੀ ਕੋਸ਼ਿਸ਼ ਕਰਾਂ। ਅੱਲਾ ਹਾਫਿਜ਼।